कुट कर लो। कौच बीज हो गए 120 ग्राम, कौच बीज का चूरन, सतावर का चूरन 120 ग्राम, गोखरू का चूरन 120 ग्राम, सट्ठी का चूरन जिन्होंने आप पंद्रवा कहने 120 ग्राम। नाग भस्म अपन ने लेनी है जी, जो दुखी लोग हैं उन्हां तक पहुँचे। और इस योग की यह भी खासियत है कि यह गर्मी बिल्कुल नहीं करता, तो बिल्कुल निर्मूल योग है, कोई ये किसी किस्म की दिक्कत परेशानी वाली गल नहीं है। हाँ, जिन्हों का हाजमा दुरुस्त नहीं रहा, थोड़ा हैवी होने करके उन्होंने पहले हाजमे की दवाई ले लेनी चाहिए है, और पेट जरूर साफ कर लो। और ये वास्ते की कुछ थोड़े काम आवे, और ये ध्यान देने वाली गल है कि ये चलमा योग नहीं है। वैसे तो यूट्यूब पर बहुत सारे लोग योग दसते हैं शुक्राणु समस्या वास्ते, तो होर समस्यावां वास्ते बहुत योग दसते हैं, पर साढ़े जोड़े योग हैं वो पूरी तरह नाल परखे हुए होंगे, उस कोई भी किसी किस्म की कमी नहीं होंगी है, तो कोई भी उस तरह की गल नहीं होंगी कि कोई योग पूरा दिन जाने दूजे दिन नैक्सट डे अगले दिन तुसी पूरा दिन तुसी खाना वगैरह बिल्कुल बंद रखना है, जिदे नाल तुहाडे शरीर चों गंदा मादा निकल जाए, तो पेट बिल्कुल प्रॉपर तरीके। हाँ जी, सारे दोस्तों नूं सति श्री अकाल। दोस्तों तुहाडा स्वागत है अपने चैनल आयुर्वेदिक रिसर्च टीवी ते। बहुत सारे वीरां दी इस गल दी क्वेरी है, इस गल बारे पुछदे ने कि शुक्राणुओं की संख्या घट है, शुक्राणु घट बनते हैं, तो उन्होंने वीरां वास्ते एक योग मैं तुहानूं दस्सण जा रहा। हाँ जी, सारे दोस्तों नूं सति श्री अकाल। दोस्तों तुहाडा स्वागत है अपने चैनल आयुर्वेदिक रिसर्च टीवी ते। बहुत सारे वीरां दी इस गल दी क्वेरी है, इस गल बारे पुछदे ने कि शुक्राणुओं की संख्या घट है, शुक्राणु घट बनते हैं, तो उन्होंने वीरां वास्ते एक योग मैं तुहानूं दस्सण जा रहा। सब तो पहला तो तुसीं कारण नोट करो कि शुक्राणु घट क्यों बनते हैं। कई बार वैरिकोसील की समस्या होंदी है, अंडकोश छोटा वड्डा होंदा है, तो पहला जेकर टेस्ट करवा लिया जाए, डायग्नोस बना लिया जाए तो बेहतर रहिंदा है। तो इस तो अलावा पासेल्ज भी एक कारण होंदा है, कई बार सीमन दे विच पासेल्ज अपने इन्ने ज़्यादा हो जाते हैं, तो वह सानू सीमन एनालाइसिस करवाए तो पता लगता है। जेकर पासेल्ज आते हैं तो पहला पासेल्ज का इलाज करवाओ, जेकर वैरिकोसील की समस्या है तो वैरिकोसील की ट्रीटमेंट करवाओ, तो जेकर फिर भी तुहाडे शुक्राणु घट बनते हैं या नहीं बनते, तो तुहानू एक योग बहुत ही मुफीद है। सैकड़े रोगियों से असी इस्तेमाल कर चुके हाँ, अपने तजर्बे का निचोड़ है। और इस योग नूं इस्तेमाल करन तो पहले 3 दिन तुसी फास्ट रखना है, और 1 दिन पेट साफ कर लेना है। पेट साफ करने लई तुसी देसी घ्यो लेना है 4 चम्मच, 1 गिलास कोसे दुध दे विच पा के शाम नूं पी लेना है, कोसा कोसा पी लेना है। तो सवेरे तुसी पूरा दिन जाने दूजे दिन नैक्सट डे अगले दिन तुसी पूरा दिन तुसी खाना वगैरह बिल्कुल बंद रखना है, जिदे नाल तुहाडे शरीर चों गंदा मादा निकल जाए, तो तुहाडा पेट बिल्कुल प्रॉपर तरीके नाल साफ हो जाए, तो तुहानू मतलब दवाई अपना प्रॉपर तरीके नाल पूरा काम करे। आयुर्वेद का यह मुख सिद्धांत है कि कोई भी दवाई लैण तो पहला, कोई भी औषधि इस्तेमाल करन तो पहला, सानू अपने पेट की शुद्धि कर लेनी जरूरी है। तो जेकर गल करिए परहेज की, जदों भी यह दवाई तुसी इस्तेमाल करो तो परहेज की रखने ने, खट्टा अचार बिल्कुल नहीं लेना, खट्टे फल नहीं लेने, कोई जिवें नींबू हो गया, मौसमी वगैरह होगी, तो खट्याई होगी खास करके। इस तो अलावा बाजारू चीज़ा, मैदे दियां बनिया हुई चीज़ा, बासी भोजन, तो चाट पकौड़ी, इन्हां चीज़ों का तुसी परहेज रखोगे तो तुहानू 200% दावा है साडा इस चीज़ का कि तुसी देखकर इस दवाई नू एक बार बना के इस्तेमाल कर लोगे और प्रोपर तरीके नाल पूरे परहेज रख लोगे,
ਤਾਂ ਤੁਹਾਨੂੰ 100% ਨਹੀਂ 200% ਫਾਇਦਾ ਹੋਵੇਗਾ। ਹੁਣ ਚੱਕੋ ਆਪਣੀ ਕਾਪੀ ਪੈੱਨ ਅਤੇ ਕਰ ਲਓ ਇਸ ਯੋਗ ਨੂੰ ਨੋਟ। ਆਪਣੀ ਕਾਪੀ ਪੈੱਨ ਲੈ ਲਓ ਜਾਂ ਵੀਡੀਓ ਨੂੰ ਸੇਵ ਕਰਕੇ ਰੱਖ ਲਓ ਤਾਂ ਕਿ ਤੁਹਾਡੇ ਕੰਮ ਆਵੇ। ਔਰ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਇਹ ਚਲਵਾਂ ਯੋਗ ਨਹੀਂ ਹੈ। ਵੈਸੇ ਤਾਂ ਯੂਟਿਊਬ 'ਤੇ ਬਹੁਤ ਸਾਰੇ ਲੋਕ ਯੋਗ ਦੱਸਦੇ ਹਨ, ਸ਼ੁਕਰਾਣੂ ਸਮੱਸਿਆ ਵਾਸਤੇ ਅਤੇ ਹੋਰ ਸਮੱਸਿਆਵਾਂ ਵਾਸਤੇ ਬਹੁਤ ਯੋਗ ਦੱਸਦੇ ਹਨ, ਪਰ ਸਾਡੇ ਜਿਹੜੇ ਯੋਗ ਹਨ ਉਹ ਪੂਰੀ ਤਰ੍ਹਾਂ ਨਾਲ ਪਰਖੇ ਹੋਏ ਹੁੰਦੇ ਹਨ। ਉਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਹੁੰਦੀ ਹੈ ਅਤੇ ਕੋਈ ਵੀ ਉਹਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਕਿ ਕੋਈ ਯੋਗ ਲਾਭ ਨਾ ਕਰੇ ਜਾਂ ਯੋਗ ਫਾਇਦਾ ਨਾ ਕਰੇ। ਅਸੀਂ ਸਿਰਫ ਦੱਸ ਦਈਏ ਅਤੇ ਬਸ ਕਿਤਾਬੀ ਯੋਗ ਹੋਵੇ, ਇਸ ਤਰ੍ਹਾਂ ਦਾ ਯੋਗ ਸਾਡਾ ਕੋਈ ਨਹੀਂ ਹੁੰਦਾ। ਸਾਡੇ ਯੋਗ ਉਹੀ ਹੁੰਦੇ ਨੇ ਜਿਹੜੇ ਸਾਡੇ ਕਲੀਨਿਕ 'ਤੇ ਪਰਖੇ ਹੁੰਦੇ ਨੇ, ਵਰਤੇ ਹੁੰਦੇ ਨੇ ਅਤੇ 100% ਕੰਮ ਕਰਦੇ ਨੇ। ਔਰ ਇਹ ਯੋਗ ਅਸੀਂ ਜਿੰਨੇ ਵੀ ਪੇਸ਼ੈਂਟਾਂ ਨੂੰ ਦਿੱਤਾ ਹੈ, ਘੱਟੋ ਘੱਟ 500-600 ਪੇਸ਼ੈਂਟ 'ਤੇ ਅਸੀਂ ਇਸ ਯੋਗ ਦਾ ਇਸਤੇਮਾਲ ਕਰ ਚੁੱਕੇ ਹਾਂ, ਸਿਰਫ 3 ਲੋਕਾਂ ਨੂੰ ਛੱਡ ਕੇ। ਬਾਕੀ ਸਭ ਦੇ ਸ਼ੁਕਰਾਣੂ ਜੋ ਹੈ ਵਧੇ ਨੇ ਅਤੇ ਉਹਨਾਂ ਦੀ ਸ਼ੁਕਰਾਣੂਆਂ ਦੀ ਕੁਆਲਿਟੀ ਵਧੀਆ, ਕੁਆਂਟਿਟੀ ਵਧੀਆ ਸੀਮਨ ਦੀ, ਅਤੇ ਸਾਰਿਆਂ ਦੀ ਸਮੱਸਿਆ ਦੂਰ ਹੋਈ ਹੈ। ਸਾਰਿਆਂ ਕੋਲ ਮਤਲਬ ਪਰਮਾਤਮਾ ਨੇ ਕਿਰਪਾ ਕੀਤੀ ਹੈ, ਬੱਚੇ ਦੀ ਦਾਤ ਬਖਸ਼ੀ ਹੈ। ਇਸ ਕਰਕੇ ਸਕਸੈਸਫੁੱਲ ਯੋਗ ਹੈ, ਸਫਲ ਯੋਗ ਹੈ, ਇਹਨੂੰ ਆਪਾਂ ਸਫਲ ਯੋਗ ਕਹਿ ਸਕਦੇ ਹਾਂ। ਅਤੇ ਕਾਫੀ ਦੇਰ ਤੋਂ ਅਸੀਂ ਆਪਣੇ ਕਲੀਨਿਕ 'ਤੇ ਇਸ ਨੂੰ ਨਿਰਮਾਣ ਕਰ ਰਹੇ ਹਾਂ। ਤੁਸੀਂ ਵੀ ਇਸ ਯੋਗ ਨੂੰ ਘਰ ਹੀ ਨਿਰਮਾਣ ਕਰ ਸਕਦੇ ਹੋ। ਅਤੇ ਇਹ ਕਿਵੇਂ ਬਣਦਾ ਹੈ ਅਤੇ ਪਰਹੇਜ਼ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਅਤੇ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਕਾਪੀ ਪੈੱਨ ਲੈ ਲਓ, ਇਸ ਯੋਗ ਨੂੰ ਨੋਟ ਕਰ ਲਓ ਔਰ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਤੱਕ ਪਹੁੰਚੇ, ਜਿਹੜੇ ਦੁਖੀ ਲੋਕ ਹਨ ਉਹਨਾਂ ਤੱਕ ਪਹੁੰਚੇ। ਔਰ ਇਸ ਯੋਗ ਦੀ ਇਹ ਵੀ ਖਾਸੀਅਤ ਹੈ ਕਿ ਇਹ ਗਰਮੀ ਬਿਲਕੁਲ ਨਹੀਂ ਕਰਦਾ ਅਤੇ ਬਿਲਕੁਲ ਨਿਰਮੂਲ ਯੋਗ ਹੈ, ਕੋਈ ਇਹਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਹਾਂ, ਜਿਨ੍ਹਾਂ ਦਾ ਹਾਜ਼ਮਾ ਦਰੁਸਤ ਨਹੀਂ ਰਹਿੰਦਾ, ਥੋੜ੍ਹਾ ਹੈਵੀ ਹੋਣ ਕਰਕੇ ਉਹਨਾਂ ਨੂੰ ਪਹਿਲਾਂ ਹਾਜ਼ਮੇ ਦੀ ਦਵਾਈ ਲੈ ਲੈਣੀ ਚਾਹੀਦੀ ਹੈ ਔਰ ਪੇਟ ਜ਼ਰੂਰ ਸਾਫ਼ ਕਰ ਲਓ। ਔਰ ਇਹਦੇ ਵਾਸਤੇ ਕੀ ਕੁਛ ਲੈਣਾ ਹੈ, ਆ ਜਾਓ ਆਪਾਂ ਹੁਣ ਉਹ ਗੱਲਬਾਤ ਕਰੀਏ। ਇਹਦੇ ਵਿੱਚ ਆਪਾਂ ਨੇ ਕੌਂਚ ਦੇ ਬੀਜ ਲੈਣੇ ਨੇ, ਸ਼ੁੱਧ ਕੀਤੇ ਹੋਏ, ਇਹ ਪੰਸਾਰੀ ਤੋਂ ਮਿਲ ਜਾਂਦੇ ਨੇ। ਜੇਕਰ ਤੁਸੀਂ ਘਰੇ ਲਿਆ ਕੇ ਸ਼ੁੱਧ ਕਰਨੇ ਹਨ ਤਾਂ 200 ਗ੍ਰਾਮ ਕੌਂਚ ਦੇ ਬੀਜ ਰਾਤ ਨੂੰ ਦੁੱਧ ਦੇ ਵਿੱਚ ਭਿਉਂ ਕੇ ਰੱਖ ਦਿਉ ਅਤੇ 24 ਘੰਟੇ ਭਿੱਜੇ ਰਹਿਣ ਦਿਉ। 24 ਘੰਟਿਆਂ ਬਾਅਦ ਇਹਨਾਂ ਦਾ ਛਿਲਕਾ ਉਤਾਰ ਲਓ, ਛਿਲਕਾ ਉਤਾਰ ਕੇ ਇਹਨਾਂ ਨੂੰ ਛਾਂ ਦੇ ਵਿੱਚ ਸੁਕਾ ਲਓ ਔਰ ਛਾਂ ਦੇ ਵਿੱਚ ਸੁਕਾਉਣ ਤੋਂ ਬਾਅਦ ਇਹਨਾਂ ਦਾ ਵਜ਼ਨ ਕਰੋਗੇ ਤਾਂ ਵਜ਼ਨ ਹੋਣਾ ਚਾਹੀਦਾ 120 ਗ੍ਰਾਮ ਔਰ ਸਤਾਵਰ ਦਾ ਚੂਰਨ ਆਪਾਂ ਨੇ ਲੈਣਾ 120 ਗ੍ਰਾਮ। ਸੱਠੀ, ਜਿਹਨੂੰ ਆਪਾਂ ਪੁੰਦਰਵਾ ਵੀ ਕਹਿ ਦਿੰਦੇ ਹਾਂ, ਪੁੰਦਰਵਾ ਦਾ ਚੂਰਨ ਲੈਣਾ ਆਪਾਂ ਨੇ 120 ਗ੍ਰਾਮ। ਗੋਖਰੂ ਦਾ ਚੂਰਨ ਲੈਣਾ ਆਪਾਂ ਨੇ 120 ਗ੍ਰਾਮ। ਇਹ ਸਾਰੀਆਂ 4 ਆਈਟਮਾਂ 120 ਗ੍ਰਾਮ ਆਪਾਂ ਨੇ ਲੈਣੀਆਂ ਨੇ ਅਤੇ ਇਹਨਾਂ ਦਾ ਪਾਊਡਰ ਰੂਪ ਦੇ ਵਿੱਚ ਵੀ ਮਿਲ ਜਾਂਦੀਆਂ ਹਨ ਅਤੇ ਜੇਕਰ ਪਾਊਡਰ ਰੂਪ ਦੇ ਵਿੱਚ ਨਾ ਲੈਣਾ ਹੋਵੇ ਤਾਂ ਘਰੇ ਲਿਆ ਕੇ ਤੁਸੀਂ ਖੁਦ ਪੀਸ ਸਕਦੇ ਹੋ ਅਤੇ ਇਸ ਤਰੀਕੇ ਨਾਲ ਤੁਸੀਂ ਮਿਕਸੀ ਦੇ ਵਿੱਚ ਇਹਨਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਹੀ ਦੱਸਦਾ ਹੁੰਦਾ ਕਿ ਮਿਕਸਰ ਗ੍ਰਾਈਂਡਰ ਦੇ ਵਿੱਚ ਜੇਕਰ ਰਾਊਂਡ ਲਗਾਉਣਾ ਹੋਵੇ ਤਾਂ 1 ਰਾਊਂਡ ਲਗਾ ਕੇ 2 ਰਾਊਂਡ ਲਗਾ ਕੇ ਉਹਨੂੰ ਬੰਦ ਕਰ ਦਿਉ ਤਾਂ ਕਿ ਜ਼ਿਆਦਾ ਗਰਮ ਨਾ ਹੋਵੇ। ਜੇਕਰ ਜ਼ਿਆਦਾ ਗਰਮ ਹੋ ਜਾਵੇਗਾ ਤਾਂ ਔਸ਼ਧੀ ਦੇ ਗੁਣ ਘੱਟ ਜਾਂਦੇ ਹਨ। ਜਿੱਥੇ ਔਸ਼ਧੀ ਨੇ 100% ਕੰਮ ਕਰਨਾ ਉੱਥੇ ਫਿਰ ਔਸ਼ਧੀ 30-40% ਹੀ ਕੰਮ ਕਰਦੀ ਹੈ। ਇਸ ਕਰਕੇ ਮਿਕਸਰ ਗ੍ਰਾਈਂਡਰ ਨੂੰ ਗਰਮ ਨਾ ਹੋਣ ਦਿਓ ਔਰ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਉਣ ਤੋਂ ਪਹਿਲਾਂ ਇਹਨੂੰ ਹਲਕਾ ਹਲਕਾ ਹਮਾਮ ਦਸਤੇ ਦੇ ਵਿੱਚ ਦਰੜ ਘੁੱਟ ਜ਼ਰੂਰ ਕਰ ਲਓ, ਕਿਉਂਕਿ ਸਿੱਧਾ ਆਪਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਵਾਂਗੇ ਤਾਂ ਉਹਦੇ ਜੋ ਹੈ ਮਿਕਸਰ ਗ੍ਰਾਈਂਡਰ ਦੇ ਜੋ ਬਲੇਡ ਹਨ ਉਹ ਬਲੇਡ ਟੁੱਟ ਜਾਂਦੇ ਹਨ। ਇਸ ਕਰਕੇ ਇਹਨੂੰ ਪਹਿਲਾਂ ਹਲਕਾ ਹਲਕਾ ਦਰੜ ਘੁੱਟ ਕਰ ਲਓ। ਕੌਂਚ ਬੀਜ ਹੋ ਗਏ 120 ਗ੍ਰਾਮ, ਕੌਂਚ ਬੀਜ ਦਾ ਚੂਰਨ, ਸਤਾਵਰ ਦਾ ਚੂਰਨ 120 ਗ੍ਰਾਮ, ਗੋਖਰੂ ਦਾ ਚੂਰਨ 120 ਗ੍ਰਾਮ, ਸੱਠੀ ਦਾ ਚੂਰਨ ਜਿਹਨੂੰ ਆਪਾਂ ਪੰਦਰਵਾ ਕਹਿੰਦੇ ਹਾਂ 120 ਗ੍ਰਾਮ, ਨਾਗ ਭਸਮ ਆਪਾਂ ਨੇ ਲੈਣੀ ਹੈ ਜੀ 6 ਗ੍ਰਾਮ, ਪੁਸ਼ਪ ਧਨਵਾ ਰਸ ਗੋਲੀਆਂ ਜਿੰਨੀਆਂ ਹੋਣ 12 ਗ੍ਰਾਮ 'ਚ ਜਿੰਨੀਆਂ ਚੜ੍ਹਨ ਉਨੀਆਂ ਗੋਲੀਆਂ ਲੈਣੀਆਂ ਹਨ ਅਤੇ ਸਵਰਨ ਭਸਮ ਲੈਣੀ ਹੈ ਆਪਾਂ ਨੇ 1/2 ਗ੍ਰਾਮ, ਅਵਰਕ ਭਸਮ 100 ਪੁੱਟੀ ਲੈਣੀ ਹੈ ਆਪਾਂ ਨੇ 12 ਗ੍ਰਾਮ, ਮੋਤੀ ਪਿਸ਼ਟੀ ਲੈਣੀ ਹੈ ਆਪਾਂ ਨੇ 12 ਗ੍ਰਾਮ। ਸਾਰੀਆਂ ਔਸ਼ਧੀਆਂ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਪਹਿਲਾਂ ਕਾਸ਼ਟ ਔਸ਼ਧੀਆਂ ਦਾ ਚੰਗੀ ਤਰ੍ਹਾਂ ਚੂਰਨ ਕਰ ਲਓ, ਚੂਰਨ ਕਰਕੇ ਉਹਨੂੰ ਕਿਸੇ ਮਲਮਲ ਦੇ ਕੱਪੜੇ ਵਿੱਚ ਦੀ ਛਾਣ ਲਓ। ਮਲਮਲ ਦੇ ਕੱਪੜੇ ਵਿੱਚ ਦੀ ਨਾ ਵੀ ਛਾਣਨਾ ਹੋਵੇ ਤਾਂ ਛਲਣੀ ਦੇ ਵਿੱਚ ਦੀ ਛਾਣ ਲਓ, ਕਿਉਂਕਿ ਮਲਮਲ ਦੇ ਕੱਪੜੇ ਦੇ ਵਿੱਚ ਦੀ ਨਹੀਂ ਛਣੇਗਾ ਅਤੇ ਕੁਛ ਮੋਟਾ ਰਹਿ ਜਾਂਦਾ ਹੈ ਚੂਰਨ।
ਕੱਲਾ ਅਸ਼ਵਗੰਧਾ ਵਗੈਰਾ ਹੋਵੇ ਤਾਂ ਮਲਮਲ ਦੇ ਕੱਪੜੇ ਵਿੱਚ ਦੀ ਛਣ ਜਾਂਦਾ ਹੈ, ਪਰ ਜੋ ਸਤਾਵਰ ਹੈ ਇਹ ਸਤਾਵਰ ਪ੍ਰੋਪਰ ਤਰੀਕੇ ਨਾਲ ਬਰੀਕ ਨਹੀਂ ਹੁੰਦਾ। ਇਸ ਕਰਕੇ ਛਾਲਣੀ ਵਿੱਚ ਦੀ ਛਾਣ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜ਼ਿਆਦਾ ਮੋਟਾ ਨਾ ਰੱਖੋ ਕਿਉਂਕਿ ਫਿਰ ਖਾਣ ਵਿੱਚ ਦਿੱਕਤ ਆਉਂਦੀ ਹੈ। ਰਿਜ਼ਲਟ ਤਾਂ ਮਿਲ ਜਾਂਦੇ ਹਨ ਪਰ ਖਾਣ ਵਿੱਚ ਦਿੱਕਤ ਆਉਂਦੀ ਹੈ। ਅਤੇ ਹੁਣ ਜੇਕਰ ਇਹਨੂੰ ਤੁਸੀਂ ਮਤਲਬ ਟੇਸਟ ਵਾਸਤੇ ਮਿਸਰੀ ਪਾਉਣੀ ਹੈ ਤਾਂ 100 ਜਾਂ 200 ਗ੍ਰਾਮ ਮਿਸਰੀ ਪਾ ਸਕਦੇ ਹੋ, 200 ਗ੍ਰਾਮ ਮਿਸਰੀ ਪਾ ਸਕਦੇ ਹੋ, ਪਰ ਬਿਨਾਂ ਮਿਸਰੀ ਤੋਂ ਬਹੁਤ ਵਧੀਆ ਕੰਮ ਕਰਦਾ ਹੈ। ਅਤੇ ਇਸ ਕਰਕੇ ਬਿਨਾਂ ਮਿਸਰੀ ਤੋਂ ਹੀ ਇਹਦਾ ਇਸਤੇਮਾਲ ਕਰੋ। ਪਰ ਕਈ ਪੇਸ਼ੈਂਟ ਕਹਿੰਦੇ ਨੇ ਕਿ ਖਾਣ ਵੇਲੇ ਥੋੜ੍ਹੀ ਦਿੱਕਤ ਆਉਂਦੀ ਹੈ, ਤਾਂ ਉਹ ਮਿਸਰੀ ਮਿਕਸ ਕਰ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹੁਣ ਆਪਾਂ ਨੇ ਜਦੋਂ ਕਾਸ਼ਟ ਉਸ ਦੀਆਂ ਸਾਰੀਆਂ ਬਰੀਕ ਕਰ ਲਈਆਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਪੁਸ਼ਪ ਧਨਵਾ ਰਸ ਦੀਆਂ ਗੋਲੀਆਂ ਨੂੰ ਅਲਗ ਤੋਂ ਕਿਸੇ ਛੋਟੇ ਖਰਲ ਦੇ ਵਿੱਚ ਬਰੀਕ ਕਰ ਲਓ, ਅਤੇ ਉਹਦੇ ਵਿੱਚ ਹੀ ਆਪਾਂ ਨੇ ਨਾਗ ਭਸਮ ਮਿਲਾ ਲੈਣੀ ਹੈ, ਵਿੱਚ ਹੀ ਮੋਤੀ ਪਿਸ਼ਟੀ ਮਿਲਾ ਲੈਣੀ ਹੈ, ਅਤੇ ਅਵਰਕ ਭਸਮ 100 ਫੁੱਟੀ ਮਿਲਾ ਲੈਣੀ ਹੈ, ਅਤੇ 500 ਮਿਲੀਗ੍ਰਾਮ ਸਵਰਨ ਭਸਮ ਮਿਲਾ ਲੈਣੀ ਹੈ। ਇਹ ਸਾਰੀਆਂ ਭਸਮਾਂ ਅਤੇ ਗੋਲੀਆਂ ਕਿਸੇ ਇੱਕ ਖਰਲ ਦੇ ਵਿੱਚ, ਛੋਟੀ ਖਰਲ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਓ। ਹੁਣ ਜੋ ਉਪਰੋਕਤ ਜੋ ਉੱਤੇ ਆਪਾਂ ਕਾਸ਼ਟ ਉਸਦੀਆਂ ਦਾ ਮਿਸ਼ਰਣ ਤਿਆਰ ਕੀਤਾ ਨਾ, ਉਹਦੇ ਵਿੱਚ ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਐਨ ਪ੍ਰੋਪਰ ਤਰੀਕੇ ਨਾਲ ਮਿਕਸ ਹੋ ਜਾਵੇ ਤਾਂ ਇਹਨੂੰ ਕਿਸੇ ਪਲਾਸਟਿਕ ਦੇ ਜਾਂ ਕੰਚ ਦੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਇਹ ਸਾਡਾ 2 ਮਹੀਨੇ ਦਾ ਯੋਗ ਬਣ ਗਿਆ, 2 ਮਹੀਨੇ ਦਾ ਯੋਗ ਬਣ ਗਿਆ ਸਾਡਾ ਇਹ। ਇਹਦੀਆਂ ਇਹਨੂੰ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਇਹਦਾ ਵਜ਼ਨ ਕਰ ਲਓ, ਅਤੇ ਵਜ਼ਨ ਕਰਕੇ ਇਹਨੂੰ ਆਪਾਂ ਨੇ 120 'ਤੇ ਡਿਵਾਈਡ ਕਰ ਦੇਣਾ, ਜਿੰਨੀ ਸਾਡੇ ਕੋਲ ਦਵਾਈ ਹੈ 120 'ਤੇ ਡਿਵਾਈਡ ਕਰਾਂਗੇ, ਜਾਣੀ 120 ਡੋਜ਼ਾਂ ਬਣਨਗੀਆਂ ਆਪਣੀਆਂ। ਜਿੰਨੀ ਡੋਜ਼ ਬਣੇ ਤਾਂ ਉਨੀ ਇੱਕ ਡੋਜ਼ ਬਣਾ ਕੇ ਅਲਗ ਤੋਂ ਰੱਖ ਲਓ, ਅਤੇ ਉਨੀ ਉਨੀ ਡੋਜ਼ ਆਪਾਂ ਸਵੇਰੇ ਸ਼ਾਮ ਲੈਣੀ ਆ। ਇਹਦੇ ਨਾਲ ਉਬਾਲ ਕੇ ਠੰਡਾ ਕੀਤਾ ਹੋਇਆ ਦੁੱਧ ਇੱਕ ਵਾਰੀ ਸਵੇਰੇ ਖਾਲੀ ਪੇਟ ਲੈਣੀ ਹੈ, ਇੱਕ ਵਾਰੀ 4-5 ਵਜੇ ਲੈਣੀ ਹੈ, ਅਤੇ ਉਸ ਤੋਂ ਬਾਅਦ 2 ਮਹੀਨਿਆਂ ਬਾਅਦ ਆਪਣੀ ਰਿਪੋਰਟ ਕਰਾ ਲਓ। ਤੁਹਾਨੂੰ ਪਤਾ ਲੱਗ ਜੂ ਤੁਹਾਡੇ ਸਪਰਮ ਕਾਊਂਟ ਕਿੰਨੇ ਵੀ ਘੱਟ ਹੋਣ ਉਹ ਪੂਰੇ ਹੋ ਜਾਣਗੇ, ਅਤੇ ਤੁਹਾਡੀ ਸੁਕਰਾਣੂ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਪਰ ਇਸ ਤੋਂ ਪਹਿਲਾਂ ਧਿਆਨ ਦੇਣ ਵਾਲੀਆਂ ਗੱਲਾਂ ਜੋ ਮੈਂ ਤੁਹਾਨੂੰ ਦੱਸੀਆਂ ਨੇ ਕਿ ਪਾਸੈਲਜ 2-3 ਤੋਂ ਜ਼ਿਆਦਾ ਨਾ ਹੋਣ, ਜੇਕਰ 2-3 ਤੋਂ ਜ਼ਿਆਦਾ ਨੇ ਤਾਂ ਪਾਸੈਲਜ ਦੀ ਪਹਿਲਾਂ ਦਵਾਈ ਲੈਣੀ ਪੈਂਦੀ ਹੈ। ਔਰ ਪਾਸੈਲਜ ਦੀ ਦਵਾਈ ਲੈਣ ਲਈ ਜਿਵੇਂ ਵੀਰਿਆ ਸੋਧਨ ਬੱਟੀ ਹੋ ਗਈ, ਚੰਦਰ ਪ੍ਰਭਾ ਬੱਟੀ ਹੋ ਗਈ, ਪਾਸੈਲਜ ਦੇ ਆਪਾਂ ਕਈ ਵੀਡੀਓ ਇੱਥੇ ਇਸ ਚੈਨਲ 'ਤੇ ਵੀ ਪਾਏ ਹਨ, ਰੂਹ ਤੂਤੀਆ ਹੋ ਗਿਆ, ਅਈਆਂ ਜੀਆਂ ਔਸ਼ਧੀਆਂ ਕੰਮ ਕਰਦੀਆਂ ਹਨ। ਪਾਸੈਲਜ ਦੀ ਦਵਾਈ ਪਹਿਲਾਂ ਲੈਣੀ ਹੈ ਜੇਕਰ ਪਾਸੈਲਜ ਨੇ, ਜੇਕਰ ਪਾਸੈਲਜ ਨਹੀਂ ਹੈਗੀ ਤਾਂ ਡਾਇਰੈਕਟ ਤੁਸੀਂ ਦਵਾਈ ਲੈ ਸਕਦੇ ਹੋ। ਜੇਕਰ ਹਾਜ਼ਮਾ ਖਰਾਬ ਹੈ ਤਾਂ ਪਹਿਲਾਂ ਹਾਜ਼ਮੇ ਦੀ ਦਵਾਈ ਲਓ, ਜੇਕਰ ਲੀਵਰ ਦੇ ਵਿੱਚ ਗਰਮੀ ਹੈ ਤਾਂ ਪਹਿਲਾਂ ਲੀਵਰ ਦੀ ਗਰਮੀ ਨੂੰ ਦੂਰ ਕਰੋ, ਜਾਣੀ ਪਹਿਲਾਂ ਆਪਣੇ ਸਰੀਰ ਨੂੰ ਸਮ ਕਰ ਲਓ, ਆਪਣੀਆਂ ਜੋ ਵਾਤ ਪਿੱਤ ਕਫ ਹੈ ਉਹਨੂੰ ਸਮ ਅਵਸਥਾ ਦੇ ਵਿੱਚ ਲੈ ਕੇ ਆਓ, ਉਸ ਤੋਂ ਬਾਅਦ ਫਿਰ ਇਹ ਦਵਾਈ ਸ਼ੁਰੂ ਕਰੋ। ਔਰ ਇਹਦਾ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਹੀ ਉੱਤਮ ਰਿਜ਼ਲਟ ਹੈ ਇਹਦਾ। ਇਸ ਕਰਕੇ ਇਹ ਯੋਗ ਤੁਸੀਂ ਜੋ ਵੈਦ ਮਿੱਤਰ ਵੈਦਗੀ ਦਾ ਕੰਮ ਕਰਦੇ ਹਨ ਆਪਣੀ ਪੱਕੀ ਡੈਰੀ 'ਤੇ ਲਿਖ ਲੈਣਾ, ਯੋਗ ਦਾ ਬਹੁਤ ਹੀ ਵਧੀਆ ਰਿਜ਼ਲਟ ਹੈ। ਔਰ ਇਸ ਯੋਗ ਨੇ ਕਦੇ ਵੀ ਨਿਰਾਸ਼ ਨਹੀਂ ਕੀਤਾ, ਔਰ ਆਪਣੇ ਰੋਗੀਆਂ ਨੂੰ ਦਿਓ ਅਤੇ ਆਯੁਰਵੇਦ ਦੇ ਗੁਣ ਗਾਓ ਅਤੇ ਆਯੁਰਵੇਦ ਦਾ ਪ੍ਰਚਾਰ ਪ੍ਰਸਾਰ ਕਰੋ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦਿਆ ਕਰੋ ਤਾਂ ਕਿ ਆਪਣਾ ਚੈਨਲ ਹੋਰ ਜ਼ਿਆਦਾ ਗਰੋ ਕਰੇ ਅਤੇ ਹੋਰ ਜ਼ਿਆਦਾ ਲੋਕਾਂ ਕੋਲ ਆਪਣੀ ਗੱਲ ਪਹੁੰਚੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਦਿਆ ਕਰੋ। ਜੇ ਕੋਈ ਤੁਹਾਡੀ ਕੁਛ ਪੁੱਛਣਾ ਹੁੰਦਾ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਅਤੇ ਬਾਕੀ ਮੇਰੇ ਵਟਸਐਪ ਨੰਬਰ 'ਤੇ ਜੋ ਕਿ ਮੈਂ ਵੀਡੀਓ ਦੇ ਥੱਲੇ ਲਿਖ ਦਿੰਦਾ ਹਾਂ, ਵਟਸਐਪ ਨੰਬਰ 'ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਜੇਕਰ ਰੋਗੀ ਨੇ ਕਿਸੇ ਨੇ ਦਵਾਈ ਲੈਣੀ ਹੈ, ਉਹ ਆਪਣੀ ਉਮਰ, ਵਜ਼ਨ, ਪਿਸ਼ਾਬ ਦਾ ਰੰਗ, ਆਪਣੇ ਭੁੱਖ ਦੀ ਸਥਿਤੀ, ਕਿੱਥੇ ਰਹਿੰਦਾ ਹੈ, ਉੱਥੋਂ ਦਾ ਉਸ ਦੇਸ਼ ਦਾ ਜਾਂ ਉਸ ਸਟੇਟ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਗਰਮ ਹੈ, ਠੰਡਾ ਹੈ, ਪਿਸ਼ਾਬ ਕਿਸ ਤਰ੍ਹਾਂ ਦਾ ਆਉਂਦਾ ਹੈ, ਅਤੇ ਕਬਜ਼ ਦੀ ਕਿੰਨੀ ਕੁ ਸਮੱਸਿਆ ਹੈ, ਇਹ ਸਾਰੀਆਂ ਗੱਲਾਂ ਬਾਤਾਂ ਵੋਇਸ ਮੈਸੇਜ ਰਾਹੀਂ ਦੱਸ ਦੇ, ਅਤੇ ਫਿਰ ਉਹ ਔਨਲਾਈਨ ਦਵਾਈ ਵੀ ਮੰਗਵਾ ਸਕਦਾ ਜਾਂ ਸਾਡੇ ਕਲੀਨਿਕ 'ਤੇ ਆ ਕੇ ਦਵਾਈ ਲੈ ਸਕਦਾ। ਕਈ ਵੀਰ ਪੁੱਛਣ ਲੱਗ ਜਾਂਦੇ ਹਨ ਕਿ ਕੋਈ ਗੋਲੀ ਦੱਸੋ, ਗੋਲੀ 1 ਜਾਂ 2 ਗੋਲੀਆਂ ਨਾਲ ਕਦੇ ਵੀ ਕੋਈ ਸਮੱਸਿਆ ਠੀਕ ਨਹੀਂ ਹੁੰਦੀ। 1 ਜਾਂ 2 ਗੋਲੀਆਂ ਨਾਲ ਜੇਕਰ ਤੁਸੀਂ ਕੋਈ ਸਮੱਸਿਆ ਠੀਕ ਕਰਨੀ ਹੈ ਤਾਂ ਤੁਸੀਂ ਐਲੋਪੈਥੀ 'ਚ ਚਲੇ ਜਾਓ, ਤੁਰੰਤ ਰਾਹਤ ਦੇਣ ਵਾਸਤੇ 1 ਜਾਂ 2 ਗੋਲੀਆਂ ਤੁਸੀਂ ਉੱਥੋਂ ਮਾਰਕੀਟ 'ਚੋਂ ਲੈ ਸਕਦੇ ਹੋ, ਪਰ ਆਯੁਰਵੇਦ ਦੇ ਵਿੱਚ ਤਾਂ ਪ੍ਰੋਪਰ ਤਰੀਕੇ ਨਾਲ ਇਲਾਜ ਹੁੰਦਾ ਹੈ। ਜੇਕਰ ਇਲਾਜ ਕਰਾਉਣਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ, ਬਾਕੀ ਜਿਨ੍ਹਾਂ ਨੇ ਘਰੇ ਬਣਾਉਣਾ ਘਰੇ ਵੀ ਬਣਾ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਤੇ ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਲ ਚੱਕਾਂ, ਜਲਦੀ ਫਿਰ ਕੋਈ ਨਵਾਂ ਵੀਡੀਓ ਲੈ ਕੇ ਮਿਲਦੇ ਹਾਂ।
ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।